सत श्री अकाल, मैं हाँ अमनदीप सिंह। पंजाब एक्सप्रेस के इस खास बुलेटिन में तुहाडा स्वागत करता हाँ। आओ शुरू करते हाँ यह खास बुलेटिन पंजाब दीआं खास खबरां दे नाल। पंजाब दे जिला बठिंडा दे विच हड़ दी स्थिति दा जायजा लैण दे लई पंजाब दे सेहत मंत्री डॉक्टर बलबीर सिंह पहुंचे। उन्होंने हड़ दे नाल होए नुकसान बारे लोगों के नाल गलबात की। उन्होंने अधिकारियों के नाल मीटिंग करके लोगों दीआं परेशानियां हल करन बारे हदायत की है। उन्होंने अधिकारियों नूं कहा है कि इन्हां प्रभावित होए इलाकों दे विच लोगों के लिए मुफ्त सेहत सेवावां जल्द तो जल्द मुहैया करवाईआं जाण। पंजाब दे विच जिवें जिवें हड़ दा पानी घट हुंदा जा रहा है, उदां ही हड़ दे नाल प्रभावित होए इलाकियां दे विच सेहत संबंधी बीमारियां ते मुश्किलां वधदियां जा रहियां हन। इन्हां ते ध्यान दिंदे होए पंजाब दे सेहत मंत्री डॉक्टर बलबीर सिंह एक्शन मोड ते नज़र आ रहे हन। इस दौरान उन्होंने अधिकारियों दे नाल मीटिंग कीती अते उन्हां नूं हदायतां जारी कीतियां कि हड़ दे नाल प्रभावित होए इलाकियां दे विच सरकार वल्लों जारी कीतियां गईयां हदायतां दे तहत लोकां नूं हर पक्खों सेहत सुविधावां मुहैया करवाईयां जाण। ने कहा भी इस वास्ते डॉक्टर साहब जिन्ना थोड़ा बजट चाहिए दसो। देयर इज़ नो लिमिट फॉर दिस। लोगों की हेल्थ से कोई कंप्रोमाइज़ नहीं है। अनलिमिटेड बजट है मुख्यमंत्री साहब वालों, बट असी बहुत कॉशियसली जोड़ा है क्योंकि जोड़ा साडा मेन बजट अभी चाहते हैं लोगों दाइफ लाइफ जी रीबिल्ड करनी। जोड़ा सी एम रिलीफ फंड एक एक पैसा तुम दोगे वो किसी ना किसी परिवार की जिंदगी दोबारा काम शुरू करने वाला। जे कोई वैजिटेबल वेंडर सेगा बेचारे का समान खराब हो गया उन्होंने किन्ने पैसे चाहिए? 20-50 हज़ार रुपये का काम शुरू हो जाएगा। दुकानदार का 50 हज़ार शुरू हो जाएगा। कोई बिजनेसमैन है वो 1 लाख रुपए हो जाएगा। बाकी अगला कुछ कर्जा लै लेगा, कुछ कर लेगा। सो मेन काम साडा वो भी है, असी उहदे भी कर रहे हैं। असी इसे करके मैं जोड़ा है वो NGOs तो और जो IMA की कोआर्डीनेशन कर रहे हैं और लोग पीपल वांट टू पार्टीसपेट साढ़े पटियाले खालसा हेड ने बहुत योगदान पाया। इस तरह जोड़े थोड़े अपने ब्यास सत्संग वाले है गुरद्वारा दुख निवारण साहब हैगा, SD कुमार सभा है, मतलब होर जोड़े थोड़े मस्जिद वाले है मिठे चाव बना के। सो जिहड़ियां धार्मिक संस्थावां भी और जिहड़ियां NGOs भी है, रोटरी लायंस बहुत बड़ा योगदान पा रही है। सो वो सानू एंबूलेंसेस भी दे रहे हैं, मेडिसिन भी दे रहे हैं, मोबाइल टीम्स भी दे रहे हैं, नर्सिंग होम सारे इंडिविजुअली। हर बंदा कहता डॉक्टर साहब मेरी एक एंबूलेंस फुली इक्विप्ड विद मेडिसिन एंड स्टाफ इज अवेलेबल फॉर यू जिन्नी देर तुहानू चाहिए है। और मैं 5 बैड बहुत सारे हॉस्पिटल ने कल भी थोड़े मोहाली के 5-6 हस्पतालों ने कहा असी जोड़े 5 बैड्स है वह हफ जोड़े हर पीड़ितों वास्ते असी रिजर्व करते। असी अपने गवर्नमेंट के मेडिकल कॉलेज डिस्ट्रिक्ट हॉस्पिटल के साडे कोल प्लेंटी ऑफ बैड्स है जोड़े असी ऑलरेडी करोना वास्ते रखे हुए थे। सो ना वो एमरजेंसी फ्लड रिलेटड वाटर बॉर्न या वैक्टर बॉर्न जे आन गया। इस तो सिवाय जो ब्लड कंपोनेंट्स है असं उन्होंने पूरा अरेंज कर लिया स्टेज के किसी प्लेटलेट्स की कुछ लोड़ पेगी रब ना करे वो भी असं देंगे। सेहत मंत्री डॉक्टर बलबीर सिंह वल्लों दस्या गया कि मुख्यमंत्री भगवंत मान वल्लों हड़ दे नाल प्रभावित होए इलाकियां दे लई खुला बजट दिता जा रहा है, जिसके लिए हड़ नाल प्रभावित होए इलाकियां दे विच सुविधावां देण दे विच कमी नहीं आउण दित्ती जाएगी। पंजाब के जिला लुधियाना की डिप्टी कमिश्नर सुरभी मलिक अते होर भी कई अधिकारी सतलुज दरिया के पानी के कारण प्रभावित हुए पिंडां दा दौरा करन दे लई पहुंचे। इस दौरान उन्होंने लोड़वंद लोगों नूं राशन भी वंडिया। उन्होंने अधिकारियों नूं इत्थे हर संभव सहूलत पहुंचाने दे लई भी हदायत जारी की है। उन्होंने कहा है कि सतलुज दरिया के पानी की स्थिति हुण नियंत्रण है अते लोगों नूं डरन दी लोड़ नहीं है। कुछ दिन पहला सतलुज दरिया के कंढे वसे 14 पिंडां विच हड़ आ गया सी अते लोग बेघर हो गए सन। पिंड वासियां नूं सड़क किनारे झुग्गियां बना के अपने परिवारां नाल रहना पिया, जिसके चलते हुए सतलुज दरिया के पानी नूं लै के लोगों के विच डर दा माहौल बन गया सी। उस पानी नूं हुण खतरे तो बाहर ऐलाना गया है अते लोगों ने सुख का साह लिया है। लुधियाना की DC सुरभी मलिक, SDM अते वख-वख संस्थावां ने हड़ पीड़ितों का जायजा लैण दे लई उन्हां दा दौरा किया अते पीड़ितों नूं राशन वंडिया। सतलुज का पानी काफ़ी रिसीड कर गया हैगा, सो हुन पानी जिहड़ा हैगा खेतों तो रिसीड करके असी जिथे जिथे जो भी नुकसान होया है उसकी हुन असैसमेंट शुरू करांगे। एंड अलोवाल पिंड दे विच असी आए हैं जिथे काफ़ी 14 घर हैगे, इत्थे 90-95 जी हैगे जिन्हां दे थोड़ी जी घरां त्रेड़ां आई ने, पानी वड़िया सीगा जो नुकसान होया। सो उहदा एक वारी असी देखण आए हैं, जायजा लैण आए हैं। SDM साहब भी हैगे, कुछ जिहड़े परिवार हैगे जिहड़े हुन मुड़ के आए ने वापस,
ਉਹਨਾਂ ਵਾਸਤੇ ਕੁਝ ਸਮਾਜ ਸੇਵੀ ਸੰਸਥਾਵਾਂ ਨੇ ਡਰਾਈ ਰਾਸ਼ਨ ਔਰ ਰਿਲੀਫ ਮਟੀਰੀਅਲਸ ਅਰੇਂਜ ਕੀਤੇ ਉਹ ਅਸੀਂ ਵੰਡ ਵੀ ਰਹੇ ਹੈਗੇ ਤੇ ਨਾਲ ਮੋਰ ਇੰਪੋਰਟੈਂਟਲੀ ਇੱਕ ਵਾਰੀ ਜਾਇਜ਼ਾ ਲੈ ਰਹੇ ਕਿੰਨਾ ਕਿੰਨਾ ਨੁਕਸਾਨ ਕੀ ਕਿਤੇ ਹਾਲ ਦੀ ਘੜੀ ਸਿਚੁਏਸ਼ਨ ਇਜ਼ ਓਕੇ ਐਂਡ ਸਪੈਸ਼ਲੀ ਇਨ ਲੁਧਿਆਣਾ ਪਾਣੀ ਤੁਸੀਂ ਆਪ ਦੇਖ ਰਹੇ ਹੋ ਕਾਫੀ ਘੱਟ ਗਿਆ ਹੈਗਾ ਬਟ ਮੀਂਹ ਦਾ ਸੀਜ਼ਨ ਐਂਡ ਬਾਰਿਸ਼ਾਂ ਦੀ ਜਿਹੜੀ ਉਹ ਪ੍ਰੈਡਿਕਸ਼ਨ ਹੈ ਉਸ ਨੂੰ ਅਸੀਂ ਪ੍ਰਿਡਿਕਟ ਨਹੀਂ ਕਰ ਸਕਦੇ ਬਟ ਆਈ ਕੈਨ ਟੈਲ ਯੂ ਕਿ ਉੱਪਰੋਂ ਜਦੋਂ ਵੀ ਪਾਣੀ ਛੱਡਿਆ ਜਾਂਦਾ ਸਾਰੇ ਡੀਸੀਜ਼ ਨੂੰ ਪਹਿਲਾਂ ਹੀ ਸੁਨੇਹਾ ਲੱਗ ਜਾਂਦਾ ਸੋ ਦੈਟ ਅਸੀਂ ਕੋਈ ਇੰਬੈਂਕਮੈਂਟ ਸਟਰੈਂਥਨਿੰਗ ਵਰਕਸ ਦੇਖਣੇ ਹੈ ਕਿਤੇ ਕੋਈ ਵੀਕ ਪੁਆਇੰਟਸ ਹੈਗੇ ਆ ਉੱਥੇ ਸੈਂਡ ਬੈਗਿੰਗ ਕਰਾਉਣ ਦੀ ਲੋੜ ਹੈ ਉਹ ਅਸੀਂ ਕਰਾ ਲੈਂਦੇ ਹੈਗੇ ਹਾਂ ਇਨਫੈਕਟ ਮੈਂ ਦੱਸਣਾ ਚਾਹਾਂਗੀ ਕਿ ਲੁਧਿਆਣੇ ਅਸੀਂ ਕਾਫੀ ਖਹਿਰਾ ਬੇਟ ਏਰੀਆ ਹੈ ਸਾਰੇ ਏਰੀਆ 'ਤੇ ਮਿੱਟੀ ਚੱਕੀ ਵੀ ਹੈਗੀ ਹੈ ਐਟ ਮੈਨੀ ਪਲੇਸਿਸ ਐਂਡ ਸੈਂਡ ਬੈਗਿੰਗ ਕਰਾਈ ਹੈ ਸੋ ਜਿਹੜੇ ਵੀਕ ਪੁਆਇੰਟਸ ਹੈ ਸਾਨੂੰ ਲੱਗ ਰਿਹਾ ਸੀਗਾ ਕਿ ਵਾਟਰ ਬ੍ਰੀਚ ਕਰੇਗਾ ਜਿਵੇਂ ਸਾਡਾ 2.5 ਲੱਖ ਕਿਊਸੈਕ ਤੱਕ ਦਾ ਪਾਣੀ ਲੈ ਲੈਂਦਾ ਹੈ 3 ਲੱਖ ਵੀ ਲੰਘ ਗਿਆ ਹੈਗਾ ਬਟ ਬਿਕੋਜ਼ ਅਸੀਂ ਪਹਿਲਾਂ ਹੀ ਸੈਂਡ ਬੈਗਿੰਗ ਉੱਥੇ ਕਰਵਾ ਲਈ ਸੀਗੀ ਸੋ ਕਾਫੀ ਏਰੀਆ 'ਤੇ ਬਚਾਅ ਵੀ ਹੋਇਆ ਹੈ ਬਟ ਇਸ ਦੇ ਨਾਲ ਨਾਲ ਵੀ ਆਰ ਅਵੇਅਰ ਕਿ ਜਿੱਥੇ ਕਿਤੇ ਕੋਈ ਡੈਮੇਜ ਹੈ ਉਸਨੂੰ ਇਮੀਡੀਏਟਲੀ ਅਸੈਸ ਕਰਵਾ ਲਈਏ ਰਿਲੀਫ ਇਮੀਡੀਏਟਲੀ ਦੇ ਰੈਲੇਟਿਵਲੀ ਜੀ ਅਸੀਂ 3-4 ਪੁਆਇੰਟਸ ਜਿਹੜੇ ਸਾਡੇ ਵਾਸਤੇ ਕ੍ਰਿਟੀਕਲ ਹੈਗੇ ਉਹ ਆਈਡੈਂਟੀਫਾਈ ਕੀਤੇ ਹੈਗੇ ਆ ਵਾਟਰ ਕਾਫੀ ਰਿਸੀਡ ਕਰ ਗਿਆ ਹੈ ਸੋ ਦਿਸ ਗਿਵਸ ਅਸ ਐਨ ਓਪਰਚੁਨਿਟੀ ਜਿੱਥੇ ਜਿੱਥੇ ਕਿਤੇ ਖਾਰ ਪਈ ਹੈ ਸੱਚ ਬੰਨ ਨਹੀਂ ਟੁੱਟਿਆ ਹੈ ਬਟ ਜਿੱਥੇ ਜਿੱਥੇ ਖਾਰ ਪਈ ਹੈ ਉੱਥੇ ਅਸੀਂ ਇੱਕ ਵਾਰੀ ਟੈਂਪਰੇਰੀ ਸੈਂਡ ਬੈਗਿੰਗ ਕਰਕੇ ਫਿਊਚਰ ਖਾਰ ਨੂੰ ਰੋਕਣ ਦੇ ਪ੍ਰਬੰਧ ਕਰ ਰਹੇ ਹੈਗੇ ਹਾਂ ਮੈਂ ਸਪੈਸ਼ਲੀ ਆਪ ਹੀ ਨਿਊ ਖੈਰਾ ਬੇਟ ਦੇ ਵਿੱਚ ਜਿੱਥੇ ਉਹ ਕੰਮ ਚੱਲ ਰਿਹਾ ਉਹ ਮੈਂ ਆਪ ਜਾਇਜ਼ਾ ਲੈ ਕੇ ਆਈ ਹੈਗੀ ਹਾਂ ਐਂਡ ਜਦੋਂ ਪਾਣੀ ਬਿਲਕੁਲ ਹਾਈ ਲੈਵਲ 'ਤੇ ਸੀਗਾ 3 ਦਿਨ ਪਹਿਲਾਂ ਅਤੇ ਅਸੀਂ ਆਪ ਪੋਲੇਵਾਲ ਜਦੀਦ ਐਂਡ ਖੈਰਾ ਬੇਟ ਵਲੀਪੁਰ ਸਾਈਡ 'ਤੇ ਜਾ ਕੇ ਪਾਣੀ ਦਾ ਲੈਵਲ ਆਪ ਵੀ ਦੇਖ ਕੇ ਆਏ ਸੀਗੇ ਕਿ ਕਿੱਧਰ ਤੱਕ ਪਹੁੰਚਿਆ ਹੈਗਾ ਤਾਂ ਹੀ ਉਹ ਥੋੜ੍ਹਾ ਫੁੱਟ ਐਕਸਟਰਾ 2-2 ਫੁੱਟ ਮਿੱਟੀ 'ਤੇ ਸੈਂਡ ਬੈਗਸ ਪਵਾਏ ਸੀਗੇ ਫੋਰਚੁਨੇਟਲੀ ਸਾਡਾ ਸਰ ਗਿਆ ਐਤਕੀ ਬਟ ਵੀ ਆਰ ਮਾਇੰਡਫੁਲ ਕਿ ਅੱਗੇ ਵਾਸਤੇ ਵੀ ਤਿਆਰੀ ਸਾਡੇ ਲਈ ਪਹੁੰਚ ਸਕੀ ਡਿਪਟੀ ਕਮਿਸ਼ਨਰ ਸੁਰਬੀ ਮਲਿਕ ਨੇ ਕਿਹਾ ਕਿ ਸਤਲੁਜ ਦਰਿਆ ਵਿੱਚ ਪਾਣੀ ਆਉਣ ਦੀ ਕੋਈ ਸੰਭਾਵਨਾ ਨਹੀਂ ਹੈ ਜਦੋਂ ਸਥਿਤੀ ਅਜਿਹੀ ਹੈ ਤਾਂ ਸਰਕਾਰ ਨੇ ਕਿਹਾ ਕਿ ਸਤਲੁਜ ਦਰਿਆ ਵਿੱਚ ਪਾਣੀ ਪਹਿਲਾਂ ਹੀ ਬਹੁਤ ਘੱਟ ਹੈ ਅਤੇ ਹੁਣ ਕੋਈ ਖਤਰਾ ਨਹੀਂ ਹੈ ਪੰਜਾਬ ਦੇ ਜ਼ਿਲ੍ਹਾ ਬਠਿੰਡਾ ਦੇ ਸ਼ਹਿਰ ਦੀ ਪੁਲਿਸ ਅਤੇ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵੱਲੋਂ ਚਲਾਏ ਗਏ ਸਾਂਝੇ ਓਪਰੇਸ਼ਨ ਦੇ ਤਹਿਤ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਪੰਜਾਬ ਪੁਲਿਸ ਦੇ DGP ਗੌਰਵ ਯਾਦਵ ਨੇ ਟਵੀਟ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹਨਾਂ ਗੈਂਗਸਟਰਾਂ ਦਾ ਸੰਬੰਧ ਗੈਂਗਸਟਰ ਲੋਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਦੇ ਨਾਲ ਅਤੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਕਈ ਮੁਕੱਦਮੇ ਦਰਜ ਕੀਤੇ ਗਏ ਹਨ ਪੰਜਾਬ ਦੇ ਸ਼ਹਿਰ ਬਠਿੰਡਾ ਦੇ ਵਿੱਚ ਸਰਹੱਦੀ ਇਲਾਕਿਆਂ ਤੇ ਅਵੈਧ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਇੱਕ ਨੈਟਵਰਕ ਦੇ ਖਿਲਾਫ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਇੱਕ ਸੰਯੁਕਤ ਅਭਿਆਨ ਚਲਾਇਆ ਹੈ ਇਸ ਦੌਰਾਨ ਉਹਨਾਂ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ ਦੱਸ ਦਈਏ ਕਿ ਬਠਿੰਡਾ ਪੁਲਿਸ ਦੁਆਰਾ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਦੇ ਇੱਕ ਗਰੋਹ ਸਦੱਸਯ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਸ ਦੇ 3 ਸਾਥੀਆਂ ਨੂੰ ਇਸ ਦੇ ਨਾਲ ਹੀ ਗ੍ਰਿਫਤਾਰ ਕੀਤਾ ਗਿਆ ਹੈ ਇਸ ਨੂੰ ਲੈ ਕੇ ਹੀ ਪੰਜਾਬ ਪੁਲਿਸ ਦੇ DGP ਗੌਰਵ ਯਾਦਵ ਨੇ ਵੀ ਟਵੀਟ ਕਰਕੇ ਇਹ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਮੁਲਜ਼ਮਾਂ ਦਾ ਕਾਫੀ ਪੁਰਾਣਾ ਅਪਰਾਧਿਕ ਇਤਿਹਾਸ ਹੈ ਅਤੇ ਇਹਨਾਂ ਦੇ ਖਿਲਾਫ ਜਬਰਨ ਵਸੂਲੀ ਅਪਹਰਨ ਹਥਿਆਰ ਅਤੇ NDPS ਅਧਿਨਿਯਮ ਦੇ ਸੰਬੰਧੀ ਕਈ ਮਾਮਲੇ ਦਰਜ ਕੀਤੇ ਗਏ ਹਨ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਲੋਕਾਂ ਦੀ ਮਦਦ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ ਰਾਸ਼ੀ ਜਾਰੀ ਕੀਤੀ ਗਈ ਹੈ ਇਸ ਦੌਰਾਨ ਲੋਕਾਂ ਨੂੰ ਇਹ ਰਾਸ਼ੀ ਦਿੰਦੇ ਹੋਏ ਪੰਜਾਬ BJP ਇੰਚਾਰਜ ਗੁਰਦੇਵ ਸ਼ਰਮਾ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਲੋਕਾਂ ਦੀ ਸਹੂਲਤ ਦੇ ਲਈ ਇਹ ਸੁਵਿਧਾ ਕੇਂਦਰ ਵੱਲੋਂ ਮੁਹੱਈਆ ਕੀਤੀ ਗਈ ਹੈ ਕੇਂਦਰ ਸਰਕਾਰ ਨੇ ਪੰਜਾਬ ਦੇ ਲਈ 218.4 ਕਰੋੜ ਰੁਪਏ ਦੇ ਰਾਹਤ ਪੈਕੇਜ ਦਾ ਐਲਾਨ ਕੀਤਾ ਹੈ ਇਹ ਰਾਸ਼ੀ ਗ੍ਰਹਿ ਮੰਤਰਾਲੇ ਦੀਆਂ ਸਿਫਾਰਿਸ਼ਾਂ ਅਨੁਸਾਰ ਜਾਰੀ ਕੀਤੀ ਗਈ ਹੈ ਇਹ ਰਾਸ਼ੀ ਪੰਜਾਬ ਦੇ ਵਿੱਚ ਹੋਏ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਜਾਰੀ ਕੀਤੀ ਗਈ ਹੈ ਇਸ ਦੌਰਾਨ ਪੰਜਾਬ ਕੈਸ਼ੀਅਰ BJP ਗੁਰਦੇਵ ਸ਼ਰਮਾ ਨੇ ਦੱਸਿਆ ਕਿ ਅੱਜ ਵੀ ਗੰਦੇ ਨਾਲੇ ਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਵੜਦਾ ਦੇਖਿਆ ਜਾ ਸਕਦਾ ਹੈ ਜਿਸ ਲਈ ਇਹ ਗੁਪਤ ਸਮੱਗਰੀ ਵੀ ਅਮੀਰ ਸੱਜਣਾਂ ਤੋਂ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ ਅਤੇ ਲੋਕ ਵੀ ਰਾਹਤ ਮਹਿਸੂਸ ਕਰਦੇ ਨਜ਼ਰ ਆ ਰਹੇ ਹਨ ਦੇਖੋ ਅੱਜ ਬਰਸਾਤ ਦਾ ਮੌਸਮ ਚੱਲ ਰਿਹਾ ਪਰ ਬਰਸਾਤ ਜ਼ਿਆਦਾ ਹੋਣ ਕਰਕੇ ਪੰਜਾਬ ਦੇ ਵਿੱਚ ਬਹੁਤ ਪਾਣੀ ਨੇ ਨੁਕਸਾਨ ਕੀਤਾ ਉਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਬਹੁਤ ਨੁਕਸਾਨ ਹੋਇਆ ਔਰ ਕਿਸਾਨਾਂ ਦਾ ਵੀ ਬਹੁਤ ਨੁਕਸਾਨ ਹੋਇਆ ਔਰ ਉਸ ਨੁਕਸਾਨ ਨੂੰ ਦੇਖਦੇ ਹੋਏ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਬਗੈਰ ਮੰਗਿਆ 218.4 ਕਰੋੜ ਰੁਪਏ ਦਾ ਜਿਹੜਾ ਪੈਕੇਜ ਹੈ ਉਹ ਪੰਜਾਬ ਸਰਕਾਰ ਨੇ ਭੇਜਿਆ ਔਰ ਮੈਂ ਧੰਨਵਾਦ ਕਰਨਾ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਿਨ੍ਹਾਂ ਨੇ ਲੋਕਾਂ ਨੂੰ ਮੁਸ਼ਕਲਾਂ ਨੂੰ ਦੇਖਦੇ ਹੋਇਆ ਆਪਦਾ ਜਿਹੜੀ ਆਈ ਹੈ ਪੰਜਾਬ ਦੇ ਵਿੱਚ ਉਹਨੂੰ ਦੇਖਦੇ ਹੋਇਆ ਆਪਣੇ ਆਪ ਦੇ ਜਿਹੜਾ ਪੈਕੇਜ ਉਹਨਾਂ ਨੇ ਦਿੱਤਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ
देखो गल ये भी पंजाब के आम आदमी पार्टी की सरकार है और अभी सारे जानते हैं कि पंजाब का पैसा है टैक्सा का पैसा है या जो भी सेंट्रल सरकार वालों पहलों जो पैसे आए हैं वो एडा तो ज़्यादा पैसे लगे हैं पर लोगों के कामों कारा से घट लगे हैं। तो मैं भगवंत मान जी ने जरूर कहूँगा कि जोड़े साढ़े देश के प्रधानमंत्री श्री नरेंद्र मोदी जी ने 218 करोड़ 40 लाख रुपये भेजा वो लोगों तक पहुँचना चाहिए क्योंकि अब लोगों जो पैकेज जाएगा तो कुछ सहायता मिलेगी। अगर जो किसी उन्होंने एडा के उपर लगाओगे तो फिर मुश्किल होगी। जो सेंट्रल सरकार वालों पैकेज भेजा गया वो लोगों तक पहुँचना चाहिए ये सारी प्रार्थना आम आदमी पार्टी के एम एल ए अगर भी करने हैं और सी एम साहब भगवंत मान जी अगर करने कि ये पैसा लोगों के तरह से जरूरतमंद लोगों को। इस दौरान पंजाब कैशियर बीजेपी गुरदेव शर्मा ने लोगों नू घर घर जा के यह मदद मुहैया करवाई है। उन्होंने कहा है कि यह मांग है कि केंद्र वालों जारी किया गया यह पैसा सही लोगों के हाथों में जाए। पंजाब दे जिला बठिंडा दे शहर दी पुलिस अते एंटी गैंगस्टर टास्क फोर्स दे वल्लों चलाए गए सांझे ऑपरेशन दे दौरान पुलिस ने मुलजमां नू गिरफ्तार किया है जिन्हां दे कोलों नशे दी समगरी अते हथियार भी बरामद किए गए हैं जिसकी जानकारी बठिंडा पुलिस दे अधिकारी वल्लों एक प्रैस वार्ता राही दित्ती गई है। CIA स्टाफ अते एंटी टास्क फोर्स की टीम ने एक सांझे ऑपरेशन दे विच अंतरराष्ट्रीय तस्कर चिट्टी समेत 4 मुलजमान नू गिरफ्तार किया है। पुलिस ने मुलजमान दे कोलों 270 ग्राम हैरोइन एक 30 बोर का विदेशी पिस्तौल अते एक ऑडी गड्डी बरामद की है। असी 3 केसेस ने जिन्हां दे रिगार्डिंग आप पीसी की है। सब तो पहला FIR नंबर होइए 134/23 थाना कनाल कलोनी ਉਹਦੇ ਵਿੱਚ CIA ਸਟਾਫ 1 ਵੱਲੋਂ 4 ਦੋਸ਼ੀ ਫੜੇ ਗਏ ਹੈ। ਟੋਟਲ 275 ਗ੍ਰਾਮ ਹੈਰੋਇਨ ਅਤੇ 1 ਨਜਾਇਜ਼ ਅਸਲਾ ਉਹਨਾਂ ਤੋਂ ਰਿਕਵਰ ਹੋਇਆ ਹੈ। ਇਹਦੇ ਵਿੱਚ ਜਿਹੜਾ ਦੋਸ਼ੀ ਬਲਜਿੰਦਰ ਸਿੰਘ ਉਰਫ ਬਿੰਦਰੀ ਹੈ ਉਹ 'ਤੇ ਪਹਿਲਾਂ ਵੀ 9 ਮੁਕਦਮੇ NDPS ਐਕਟ ਦੇ ਦਰਜ ਨੇ ਅਤੇ ਆਹ ਇੱਕ ਇੰਟਰਨੈਸ਼ਨਲ ਲੈਵਲ ਦਾ ਸਮੱਗਲਰ ਹੈਗਾ। ਇਹਦੇ ਲਿੰਕ ਪਾਕਿਸਤਾਨ 'ਚ ਵੀ ਹੈਗੇ ਅਤੇ ਇਸ ਤੋਂ ਇਲਾਵਾ ਇਹਦੇ ਵਿੱਚ 3 ਦੋਸ਼ੀ ਹੋਰ ਨੇ ਜਿਨ੍ਹਾਂ ਦਾ ਨਾਂ ਇਹਦੇ ਵਿੱਚ ਲਿਖਿਆ ਹੈ ਤੁਹਾਨੂੰ ਦਿੱਤਾ ਹੈ ਸਾਰਿਆਂ ਨੂੰ ਅਤੇ 1 CIA ਸਟਾਫ 2 ਵੱਲੋਂ ਪਰਚਾ ਦਰਜ ਹੋਇਆ ਹੈ ਉਹਦੇ ਵਿੱਚ 45 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਉਹ ਦੋਸ਼ੀ ਚਮਕੌਰ ਸਿੰਘ ਉਰਫ ਕੋਰੀ ਵਾਸੀ ਸੁਰਜੀਤਪੁਰਾ ਬਸਤੀ ਦਿਆਲਪੁਰਾ ਦਾ ਰਹਿਣ ਵਾਲਾ ਹੈ। ਇਸ ਤੋਂ ਇਲਾਵਾ ਕੱਲ੍ਹ ਐਂਟੀ ਨਾਰਕੋਟਿਕ ਸੈੱਲ ਵੱਲੋਂ ਇੰਚਾਰਜ ਜਿਹੜੇ ਐਂਟੀ ਨਾਰਕੋਟਿਕ ਸੈੱਲ ਨੇ ਅਤੇ DSP NDPS ਦੀ ਅਗਵਾਈ 'ਚ 2 ਦੋਸ਼ੀ ਫੜੇ ਗਏ ਸੀ ਜਿਨ੍ਹਾਂ ਤੋਂ ਟੋਟਲ 20,000 ਗੋਲੀਆਂ ਰਿਕਵਰ ਹੋਈ ਹੈ ਅਤੇ ਉਹਦੇ ਵਿੱਚ ਬਾਬਤ 137/23 ਮੁਕਦਮਾ ਦਰਜ ਹੋਇਆ ਸੀ ਥਾਣਾ ਤਲਵੰਡੀ ਸਾਬੋ। ਜਿਹੜਾ ਸਭ ਤੋਂ ਅਹਿਮ ਹੈ ਇਹਦੇ ਵਿੱਚ ਕੱਲ੍ਹ ਇੱਕ ਚੋਰੀ ਦੀ ਘਟਨਾ ਵਾਪਰੀ ਸੀ ਤਲਵੰਡੀ ਸਾਬੋ ਏਰੀਏ ਦੇ ਵਿੱਚ ਜਿਹਦੇ ਵਿੱਚ 17 ਤੋਲੇ ਸੋਨਾ 350 ਗ੍ਰਾਮ ਚਾਂਦੀ 2,25,000 ਰੁਪਏ ਘਰੋਂ ਚੋਰੀ ਕਰਕੇ ਲੈ ਗਏ ਸੀ। ਉਹਦੇ ਵਿੱਚ ਸਾਡੀ ਟੀਮ ਨੇ ਇੱਕ ਕੋਆਰਡੀਨੇਟਿਡ ਐਫਰਟ ਕਰਦਿਆਂ ਬੜੀ ਪ੍ਰੋਫੈਸ਼ਨਲ ਤਰੀਕੇ ਦੇ ਨਾਲ 12 ਘੰਟਿਆਂ ਦੇ ਵਿੱਚ ਹੀ ਉਹ ਚੋਰੀ ਦੀ ਵਾਰਦਾਤ ਨੂੰ ਟਰੇਸ ਕਰ ਲਿਆ ਅਤੇ ਜਿਹੜੇ ਦੋਨੋਂ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਨਾਲ ਇੱਕ ਗਨ ਚੋਰੀ ਹੋਈ ਸੀ 12 ਬੋਰ ਉਹ ਵੀ ਗ੍ਰਿਫਤਾਰ ਹੋ ਗਈ ਹੈ ਉਹ ਵੀ ਰਿਕਵਰ ਹੋ ਗਈ ਹੈ। ਉਹਦੇ ਵਿੱਚ 13 ਜਿੰਦਾ ਰੋਣ ਵੀ ਸੀ। ਇਹਦੇ ਬਾਬਤ 138/23 ਮੁਕਦਮਾ ਦਰਜ ਹੋਇਆ ਸੀ। ਇਹਦੇ 2 ਦੋਸ਼ੀ ਜਿਹੜੇ ਨੇ ਇੱਕ ਸੰਦੀਪ ਸਿੰਘ ਉਰਫ ਰਣਦੀਪ ਸਿੰਘ ਪੁੱਤਰ ਜਗਸੀਰ ਸਿੰਘ ਹਾਲ ਵਾਸੀ ਜ਼ਿਲ੍ਹਾ ਸਿਰਸਾ ਹਾਲ ਇੱਥੇ ਰਹਿੰਦਾ ਹੈ ਤਲਵੰਡੀ ਸਾਬੋ ਦੇ ਵਿੱਚ ਹੀ ਅਤੇ ਦੂਜਾ ਦੋਸ਼ੀ ਜਿਹੜਾ ਹੈ ਉਹ ਗੋਰਾ ਸਿੰਘ ਪੁੱਤਰ ਅਜੈਬ ਸਿੰਘ ਹੈ ਵਾਸੀ ਬੰਗੀ ਕਲਾਂ। ਇਹਨਾਂ ਦੋਸ਼ੀਆਂ ਦੀ ਗ੍ਰਿਫਤਾਰੀ ਇੱਕ ਓਡੀ ਗੱਡੀ ਵਜੋਂ ਕੀਤੀ ਗਈ ਹੈ। ਇਹਨਾਂ ਤਸਕਰਾਂ ਦੇ ਵਿੱਚੋਂ ਇੱਕ ਅੰਤਰਰਾਸ਼ਟਰੀ ਤਸਕਰ ਦੱਸਿਆ ਜਾ ਰਿਹਾ ਹੈ ਅਤੇ ਉਸਦੇ ਪਾਕਿਸਤਾਨੀ ਸਮਗਲਰਾਂ ਦੇ ਨਾਲ ਸੰਬੰਧ ਹੋਣ ਕਾਰਨ ਪੁਲਿਸ ਨੇ ਇਹਨਾਂ 4 ਚੋਰਾਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੰਜਾਬ ਐਕਸਪ੍ਰੈਸ ਦੇ ਇਸ ਖਾਸ ਬੁਲਟਨ ਵਿੱਚ ਸਾਡੇ ਨਾਲ ਬਣੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਖਬਰਾਂ ਲਈ ਤੁਸੀਂ ਬਣੇ ਰਹੋ MH1 ਨਿਊਜ਼ ਦੇ ਨਾਲ। ਸਤਿ ਸ਼੍ਰੀ ਅਕਾਲ।